चलो ये आया आया चलिए स्कूले चलिए। क्यों कल स्कूले क्यों नहीं आया तू? और यार कल रियाजी का पेपर सी। फिर पेपर पुपर मैंने कोई नहीं होता ता करके नहीं मैं आया। कल रियाज वाली टीचर भी कल स्कूले नहीं आई कल। है हाँ जी पेपर अज है मेरा पुत्र। हुण हुण फिर की चल चलिए स्कूले फिर। कल 2-3 टीचर होर भी नहीं आए सीगे। ਅਸੀਂ ਤਾਂ ਕੱਲ ਸਾਰੀ ਦਿਹਾੜੀ ਉੱਥੇ ਸਕੂਲੇ ਵਿਹਲੇ ਬੈਠੇ ਰਹੇ ਆ। अच्छा ए अद्धी दिहाड़ी के पढ़े होंगे ना। ਨਹੀਂ ਬਸ ਐਵੇਂ ਕੋਈ 2 ਪੀਰੀਅਡ ਪੜ੍ਹੇ ਮਸਾਂ ਹੀ ਅਸੀਂ। अच्छा ਯਾਰ ਕੱਲ ਅਸੀਂ ਸਕੂਲੇ ਬਹੁਤ ਵੱਡਾ ਕੰਮ ਸਰ ਅੰਜਾਮ ਦਿੱਤਾ ਸੀ। ਕੱਲ ਆਪਣੇ ਸਕੂਲੇ ਜੈਸਟ ਕਰਦੇ ਆ ਗਏ ਸੀਗੇ। ਫੜ ਕੇ ਕੁੱਟੇ ਜੈਸਟ ਕਰਦੇ ਮੈਂ ਤੇ ਮੇਰੇ ਬੇਲੀਆਂ ਨੇ। ਹਾਂ ਹੋਰ ਕੀ ਆ। ਫਿਰ ਅਸੀਂ ਸਾਡੇ ਮਾਸਟਰ ਸਾਨੂੰ ਲੈ ਗਏ ਫਿਰ ਟੀਚਰ ਵੇਖਣ ਵਾਸਤੇ ਫਿਲਮ ਵੇਖਣ ਗਏ ਆ। ਟੀਚਰ ਵੀ ਦੇਖਣ ਗਏ ਸੀ ਉੱਥੇ। ਅੱਛਾ ਹਾਂ ਕੱਲ ਤਾਂ ਅਸੀਂ ਜਿਹੜੇ ਘਰੋਂ ਰੋਟੀ ਨਾਲ ਲੈ ਕੇ ਡੱਬਿਆਂ ਵਿੱਚ ਖਾਧੀ ਨਹੀਂ ਅਸੀਂ ਤਾਂ। ਕਾਤੋਂ ਮਰੀਮ ਨਵਾਜ਼ ਕੱਲ ਮਰੀਮ ਨਵਾਜ਼ ਆਪਣੇ ਸਕੂਲੇ ਆਈ ਸੀਗੀ। ਆਪ ਚੱਲ ਉਹ ਮਰੀਮ ਨਵਾਜ਼। ਹਾਂ ਨਵਾਜ਼ ਸ਼ਰੀਫ ਦੀ ਕੁੜੀ। ਅੱਛਾ ਉਹ ਮਰੀਮ ਨਵਾਜ਼ ਹਾਂ ਕਿੱਦਾਂ ਲੱਗਦੀ ਸੀ ਕਿੱਦਾਂ ਦੀ ਤੁਸੀਂ ਸੋਹਣੀ ਲੱਗਦੀ ਸੀ। ਹਾਂ ਸੋਹਣੀ ਆ। ਮੇਰੇ ਹੁੰਦੇ ਕਿਉਂ ਨਹੀਂ? ਮੈਂ ਹੁਣ ਜਿੱਦਾਂ ਛੋਟੀ ਕਰੇਗਾ ਉਦੋਂ ਹੀ ਆਊਗੀ ਉਹ। ਐਵੇਂ ਹੀ ਸਾੜੀਆਂ ਪੜਾਈਆਂ ਮੇਰੇ ਜੋਗੀਆਂ ਮੈਂ ਪੜਦਾ ਹੀ ਨਹੀਂ।